ਤੁਸੀਂ ਵੇਖ ਰਹੇ ਹੋ ਹਲਚਲ ਟੀਵੀ ਪੰਜਾਬੀ ਮੈਂ ਗੁਰਨੋਰ ਸਿੰਘ ਕਾਲੇ ਕਾਨੂੰਨਾਂ ਖਿਲਾਫ ਹਰੀਕੇ ਪਤਣ ਵਿੱਚ ਸਰਤਾਜ ਸਿੰਘ ਸੰਧੂ ਦੀ ਅਗਵਾਈ ਹੇਠ ਦਾਣਾ ਮੰਡੀ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਪੁੱਜੇ ਸੀ ਉਹਨਾਂ ਦਾ ਕਹਿਣਾ ਸੀ ਕਿ ਕਾਨੂੰਨ ਉਹ ਬਣਾਏ ਜਾਣ ਜਿਹੜੇ ਲੋਕਾਂ ਨੂੰ ਮਨਜ਼ੂਰ ਹੋਣ ਉਹ ਨਹੀਂ ਜਿਹੜੇ ਲੋਕਾਂ ਨੂੰ ਨਾ ਮਨਜ਼ੂਰ ਹੋਣ बड़े अफसोस की गल आ कि जमहूरीयत का सब तो वड्डा असूल यही आ कि वह कानून बनाए जाण जिहड़े लोकां नूं परवान हो। पंजाब दे बच्चे बच्चे ने इसका विरोध कर दिता, सारे धर्मां ने करता, सारे वर्गां ने करता, किसानियां किसानां ने, मजदूरां ने, व्यापारियां ने। जे मोदी साहब हले भी बजिद ने कि असीं कानून लागू करना, फिर मैं समझदा कि वह पंजाब नूं एक मिथ के नीति के तहत कुचलना चाहते ने साडी आर्थिकता नूं। वरना कोई भी देश की सरकार अपने लोगों के विरोध के खिलाफ इदा के कानून काले नहीं लागू करेगी। और असी तो उन्होंने एक राह भी दिता सीगा और मैं चिट्ठी भी पत्र भी लिखा प्राइम मिनिस्टर साहब नूं कि अज भी देश में 10 सूबे ने गुजरात समेत महाराष्ट्र समेत आर्टिकल 371 के तहत उन्होंने छोट है कई कानूनों तो कल जिहड़े कानून वो समझते कि साढ़े ते धक्के नाल लागू ना किए जा। जिदा पहला साल पहला आर्टिकल 370 कॉन्स्टिट्यूशन का जम्मू कश्मीर नूं छोट दिंदा सी देश दे कानूनां तों, इदां अज भी 10 सूबे छोट आ। ते मैं तां सिर्फ एक मंग कीती कि जे तुहानूं लगदा कि इह कानून बहुत चंगे किसानां लई, जिहड़े जिहड़े सूबे इहनां नूं प्रवान करदे तुसीं उहनां ते लागू कर दिओ। आर्टिकल 371 ऑफ द कॉन्स्टिट्यूशन दे तहत सानूं पंजाब नूं तुसीं छड्ड दिओ, इहनूं एग्जेम्प्ट कर दिओ, इहनूं एक्सकलूड कर दिओ, इहदे विच इह धक्के नाल कानून लागू ना करो। क्योंकि मैं देख रहा वां कि जिस ढंग दे नाल विरोध हो रहा, अगर सरकारां केंद्र दीआं इदां ही बजिद रहीआं, ये मेरी गल याद रखना कि यह गल 1980 के दहाके में जरा एक मिलीटेंसी का दौर आया सी ना, ये उधर नू गल जा रही है। हले तक तो लोग हैगे शांतमई, जे सरकारां उन्हां दे नाल धक्का करेगी, फर्ज करो कल नू किसानां ते कोई गोली चलाउंदे ने, कोई लाठियां मारदे ने जां होर तशद्दुद करदे ने जिद्दां इन्हां ने गुरु ग्रंथ साहिब दे मोर्चे ते कीता, तां फिर मैं कहना चाहुंदा वां कि केंद्र दी सरकार जिम्मेवार होवेगी। अगर पंजाब 80 के दहाके दे उस युग विच काले युग विच धक्या गया, क्योंकि जो तुसी पंजाब दे नाल मिथकी नीतियां खिलाफ बनाओगे, साढ़े पानी खोए ने, साढ़े दरबार साहब ते हमला 84 दे, अज तक सिख कतलेआम का कोई 34-35 साल तो इंसाफ ना होना, यह सानू ऐ जापदा वा कि जिदा सरकारां दिल्ली विच पाए किसी की होवे, वह हर उन्हां दी अख जिहड़ी आ पंजाब ते आ कि किसे तरीके नाल इहनूं कुचलिया जावे, आर्थिक तौर पर, समाजिक तौर पर, धार्मिक तौर पर और सियासी तौर पर। और मेरी कैप्टन अमरिंदर सिंह तो यह मंग आ कि तुसी लेट क्यों कर रहे हो, किसान जथेबंदियां नाल तुसी वादा किया, पंजाब की विधानसभा का सैशन बुलाओ और एक आर पार की लड़ाई का ऐलान करो, इन्हां काले कानूनों मुढ़ो पंजाब की विधानसभा रद्द करके ते कूड़े दे जड़ा है उहदे विच सुट दिते जाण, ते लंबी लड़ाई वास्ते तैयारी की जाए। इहदे तों इलावा अपने कोल कोई होर हल नहीं। अकाली दल वल्लों एक ट्रैक्टर रैली की गई सी अमृतसर तों जो गवर्नर गए थे, कांग्रेस पार्टी वल्लों भी रैली की, राहुल गांधी आया सी। मेरा यह मानना कि पोलीटिकल पार्टियां वोट की राजनीति कर रही, अज के इस एडे अहम मसले उत्ते असूलन तो यह चाहिए कि असी सारे अपने अपने झंडे छड के किसानों के हरे झंडे ते रोस के काले झंडे चक के इस संघर्ष को होर अगे वधाईए। लेकिन जिहड़ा अकालियां ने रोस मार्च कटिया, वो मैं कहना एक दिखावा सीगा, उहदे विच 50 लाख तो थले तो कोई गड्डी नहीं सीगी सुखबीर सिंह बादल दे रोस मार्च विच। और लैके कित्थे जांदे ने गवर्नर, पंजाब गवर्नर कौन है, एक एजेंट है दिल्ली सरकार का। जदों तुसीं राष्ट्रपति नूं मिलिया है, जदों तुसीं पार्लीमेंट विच अपनी दलील देती, पंजाब का गवर्नर उहदे तो वड्डा तो नहीं गा, इसलिए यह दिखावा सीगा। राहुल गांधी का जिहड़ा पंजाब च आउणा अपने आप विच एक मजाक है, क्योंकि पंजाब विच कांग्रेसी सरकार है, वह कहदे खिलाफ रोस दर्ज करवाउणा आउणा चाहुंदे सीगे। अगर वाकई कांग्रेस नूं रोस आ तो राहुल गांधी नूं एक मूवमेंट लीड करनी चाहिए पार्लीमेंट के बाहर जाके, जां प्राइम मिनिस्टर के रहायश के बाहर जाके एक धरना देना चाहिए जिहदे नाल पंजाब का जिहड़ा रोस है वह उत्थे तक पहुँचाया जा सके। मेरी निगाह विच अज की डेट में सारिया पोलीटिकल पार्टियां इनकलूडिंग झाड़ू वो एक राजनीति टाइप कर रहे हैं, तो असल संघर्ष में कितने ना कितने वो चाहते नहीं गए कि किसान कामयाब हो जाए। साडियां अरदासां किसान जथेबंदियां नाल आ और 100% समेत उन्होंने नाल है। देखो मैं कह चुका ना कि अकाली दल का जिहड़ा कदम है, जिहड़ा बादल के दल का, बादल के परिवार का, इहदा कोई इफेक्ट नहीं पंजाब दे लोकां नूं। उन्हां नूं पता वा कि सब कुछ ड्रामेबाजी हो रही है, चाहे वह रोस मार्च है, चाहे वह इस्तीफा वा, चाहे वह गठजोड़ आ। 3-4 महीने का पहला वजाहत करते रहे इन्हां ऑर्डिनेंसां की, लोगों के जाके इन्हां नूं मनाउंदे ले ने, इस करके उन्हां दा कोई इफेक्ट पंजाब दे आम जनता दे उत्ते नहीं गा। बल्कि अकाली दल मैं समझदा वा
अज की डेट में एक कारपोरेट अकाली दल है। सुखबीर सिंह बादल अंबानी अडानी कारपोरेट तो कहते हैं अपने हाल झात मार लैन, इन्हों के हज़ारा करोड़ों रुपए के व्यापार ने अपने परसनल एयरक्राफ्ट जहाज ने ਇਹ ਦੂਜੇ ਨੂੰ ਕਾਰਪੋਰੇਟ ਕਿੱਦਾਂ ਕਹਿ ਸਕਦੇ? ਇਹ ਕਾਰਪੋਰੇਟ ਅਕਾਲੀ ਦਲ ਆ, ਇਹ ਪੁਰਾਣਾ ਅਕਾਲੀ ਦਲ ਹੈ ਹੀ ਨਹੀਂਗਾ ਸਰ। ਲਖੋਵਾਲ ਨੂੰ ਬਾਹਰ ਕਰ ਦਿੱਤਾ, ਉਹਦੇ ਬਾਰੇ ਤੁਹਾਡੇ ਕੀ? ਮੇਰਾ ਖਿਆਲ ਹੈ ਕਿ ਕਿਸਾਨ ਜਥੇਬੰਦੀਆਂ ਨੇ ਠੀਕ ਫੈਸਲਾ ਲਿਆ ਵਾ, ਕਿਉਂਕਿ ਲਖੋਵਾਲ ਦਾ ਆਪਾਂ ਅਗਰ ਦੇਖੀਏ ਥੋੜ੍ਹਾ ਜਿਹਾ ਉਹਨਾਂ ਦਾ ਜਿਹੜਾ ਕਾਰਜਸ਼ੈਲੀ, ਪਹਿਲਾਂ 10 ਸਾਲ ਤੋਂ ਬਾਦਲ ਦੇ ਨਾਲ ਮੰਡੀ ਬੋਰਡ ਦੇ ਚੇਅਰਮੈਨ ਬਣੇ ਰਹੇ ਨੇ, ਪੂਰਾ ਗੱਡੀ ਮੋਟਰ ਹੰਡਾਈ ਆ। ਚਲੋ ਜੇ ਹਲੇ ਵੀ ਕਿਸਾਨਾਂ ਨੇ ਉਹਨਾਂ ਨੂੰ ਨਾਲ ਲਾ ਲਿਆ ਸੀ, ਫਿਰ ਉਹਨਾਂ ਨੂੰ ਇਹਨਾਂ ਦੀ ਬਗੈਰ ਆਗਿਆ ਤੋਂ ਸੁਪਰੀਮ ਕੋਰਟ ਵਿੱਚ ਕੋਈ ਢਿੱਲੀ ਮੱਠੀ ਪਟੀਸ਼ਨ ਨਹੀਂ ਜਾਰੀ ਕਰਨ ਦਾਇਰ ਕਰਨੀ ਚਾਹੀਦੀ, ਕਿਉਂਕਿ ਕੱਲ ਨੂੰ ਫਰਜ਼ ਕਰੋ ਸੁਪਰੀਮ ਕੋਰਟ ਵਿੱਚ ਕੋਈ ਬਿਨਾਂ ਕਿਸੇ ਤੱਥਾਂ ਤੋਂ ਕੋਈ ਇਦਾਂ ਦੀ ਪਟੀਸ਼ਨ ਦਾਇਰ ਕਰਤੀ ਜਿਹੜੀ ਉੱਥੋਂ ਵੀ ਭੁਆ ਕੇ ਉਹਨਾਂ ਨੇ ਮਾਰਤੀ, ਤੇ ਫਿਰ ਸਾਡੇ ਕੋਲ ਹੋਰ ਕੋਈ ਬਹੁਤੀਆਂ ਆਪਸ਼ਨਸ ਹੈ ਨਹੀਂਗੀਆਂ। ਇਸ ਲਈ ਲਖੋਵਾਲ ਆਈ ਥਿੰਕ ਜਿਹੜੇ ਨੇ ਉਹਨਾਂ ਨੂੰ ਸ਼ੰਭੂ ਮੋਰਚੇ ਦੇ ਉੱਤੇ ਜਾਣਾ ਚਾਹੀਦਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ? ਅਸੀਂ ਉਹਨਾਂ ਦੇ ਹਰ ਸੰਘਰਸ਼ ਵਿੱਚ 25 ਤਰੀਕ ਦਾ ਜਿਹੜਾ ਬੰਦ ਸੀਗਾ, ਮੈਂ ਨਡਾਲੇ ਆਪਣੇ ਹਲਕੇ ਦੇ ਵਿੱਚ ਉਹਨਾਂ ਦੇ ਇਕੱਠ ਵਿੱਚ ਜਾ ਕੇ ਪੂਰਾ ਕੰਮ ਕੀਤਾ। ਮੈਂ ਹਰ ਪ੍ਰੋਗਰਾਮ ਵਿੱਚ ਜਾਣ ਲਈ ਤਿਆਰ ਹਾਂ, ਪਰ ਮੈਨੂੰ ਇਹ ਹਾਲੇ ਮੈਂ ਐਂ ਜਾਪ ਰਿਹਾ ਜਿੱਦਾਂ ਕਿ ਇਹ ਜਿਹੜੇ ਥੋੜ੍ਹੇ ਕਲਾਕਾਰ ਨੇ ਇਹਨਾਂ ਵਿੱਚ ਥੋੜ੍ਹਾ ਥੋੜ੍ਹਾ ਆਪਸ ਵਿੱਚ ਡਿਫਰੈਂਸਿਸ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਸਾਡੇ ਸਤਿਕਾਰਯੋਗ ਨੌਜਵਾਨ ਹੋ, ਤੁਸੀਂ ਬੜੇ ਲੋਕਪ੍ਰਿਯ ਸਾਡੇ ਆਰਟਿਸਟ ਹੋ, ਇੱਕ ਥਾਂ ਇਕੱਠੇ ਹੋ ਜਾਓ, ਜੇ ਕੋਈ ਛੋਟੇ ਮੋਟੇ ਆਪਣੇ ਡਿਫਰੈਂਸਿਸ ਉਹਨੂੰ ਖਤਮ ਕਰ ਦਿਓ, ਵਰਨਾ ਲੋਕ ਕਹਿਣਗੇ ਕਿ ਪੋਲੀਟੀਕਲ ਪਾਰਟੀਆਂ ਵਾਂਗੂ ਤੁਸੀਂ ਵੀ ਆਪਸ ਵਿੱਚ ਰਾਜਨੀਤੀ ਕਰ ਰਹੇ ਹੋ। ਇਸ ਲਈ ਜਿੱਦਣ ਉਹ ਇਕੱਠੇ ਹੋ ਜਾਣਗੇ, ਜਿੱਥੇ ਕਾਲ ਦੇਣਗੇ, 100% ਉਹਨਾਂ ਦੀ ਸਪੋਰਟ ਕਰਾਂਗੇ। ਪੋਲੀਟੀਕਲੀ ਤੁਸੀਂ ਕਦੋਂ ਐਲਾਨ ਕਰਨ ਜਾ ਰਹੇ ਹੋ ਕਿ ਤੁਸੀਂ ਇੱਕ ਵਾਰੀ ਆਪਣੇ ਪ੍ਰੈਸ ਨੋਟ ਦੇ ਵਿੱਚ ਕਿਹਾ ਕਿ ਅਸੀਂ ਆਪਣੀ ਆਕੜ ਛੱਡ ਕੇ ਪਿੱਛੇ ਆ ਕੇ ਲੀਡਰ ਅੱਗੇ ਲਾਉਣਾ ਚਾਹੁੰਦੇ ਹਾਂ ਜਿਹੜਾ ਪੰਜਾਬ ਦਾ ਅਗਵਾਈ ਕਰੇ, ਤੁਸੀਂ ਇੱਕ ਪਾਰਟੀ ਦਾ ਕਦੋਂ ਐਲਾਨ ਕਰਨ ਜਾ ਰਹੇ ਹੋ? ਉਹ ਤਾਂ ਉਹ ਅਰਸੇ ਦੀ ਅਸੀਂ ਸਾਡੀ ਕੋਸ਼ਿਸ਼ ਆ, ਕਿਉਂਕਿ ਅੱਜ ਤੁਸੀਂ ਦੇਖੋਗੇ ਕਿ ਆ ਪੰਜਾਬ ਲੀਡਰਲੈਸ ਹੋ ਗਿਆ ਵਾ, ਪੰਜਾਬ ਦੇ ਕੋਲ ਅਗਵਾਈ ਕਰਨ ਵਾਲੇ ਕੋਈ ਚੰਗੇ ਬੰਦੇ ਨਹੀਂ ਗੇ। ਕਾਂਗਰਸ ਵੀ ਫੇਲ ਆ, ਅਕਾਲੀ ਦਲ ਵੀ ਫੇਲ ਆ, ਆਮ ਆਦਮੀ ਪਾਰਟੀ ਲੋਕਾਂ ਨੇ ਪਛਾਣ ਲਿਆ ਕਿ ਇਹ ਦਿੱਲੀਓਂ ਚੱਲਦੀ ਆ, ਔਰ ਕੇਜਰੀਵਾਲ ਨੇ ਕਿਸਾਨਾਂ ਦੇ ਹੱਕ ਵਿੱਚ ਉੱਥੇ ਕੋਈ ਮੋਰਚਾ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਵਿਰੋਧ ਨਹੀਂ ਕੀਤਾ, ਮੁਸਲਮਾਨਾਂ ਦੀ ਉੱਥੇ ਹੱਤਿਆ ਕੀਤੀ, ਦੰਗੇ ਹੋਏ ਦਿੱਲੀ 'ਚ, ਉਹਦੇ 'ਚ ਉਹਨਾਂ ਦੀ ਕੋਈ ਹਿਫਾਜ਼ਤ ਨਹੀਂ ਕੀਤੀ। ਇਸ ਲਈ ਉਹਨਾਂ ਨੂੰ ਇਹਨਾਂ ਦਾ ਵੀ ਜਿਹੜਾ ਚਿਹਰਾ ਵਾ ਉਹ ਬੇਨਕਾਬ ਹੋਇਆ ਵਾ। ਅੱਜ ਪੰਜਾਬ ਦੇ ਲੋਕ ਖੇਤਰੀ ਪਾਰਟੀ ਦੀ ਉਮੀਦ ਰੱਖਦੇ ਆ, ਜਿਹੜੇ ਲੋਕ ਇੱਥੋਂ ਦੇ ਹਿੰਮਤ ਰੱਖਣ ਕੇ ਫੈਸਲਾ ਇੱਥੇ ਦੀ ਧਰਤੀ 'ਤੇ ਕੀਤਾ ਜਾਵੇ, ਉਹਦੇ 'ਚ ਬਹੁਤ ਚੰਗੇ ਨਾਮ ਨੇ। ਮੈਂ ਸਾਰਿਆਂ ਦਾ ਹੁਣ ਖੁਲਾਸਾ ਨਹੀਂ ਕਰ ਸਕਦਾ, ਕੁਛ ਗੈਰ ਰਸਮੀ ਸਾਡੀਆਂ ਮੀਟਿੰਗਾਂ ਹੋਈਆਂ ਨੇ, ਆਉਣ ਵਾਲੇ ਦਿਨਾਂ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਲਿਆ ਕੇ ਇੱਕ ਨਵੀਂ ਖੇਤਰੀ ਪਾਰਟੀ, ਖੇਤਰੀ ਪਾਰਟੀ ਇਸ ਲਈ ਮੈਂ ਕਹਿ ਰਿਹਾ ਕਿ ਖੇਤਰੀ ਪਾਰਟੀ ਵਰਨਾ ਸਾਡੇ ਕੋਲ ਅਕਾਲੀ ਦਲ ਬਹੁਤ ਅੱਛੀ ਸੀਗੀ, ਲੇਕਿਨ ਬਾਦਲ ਦਲ ਨੇ ਜਿੱਦਣ ਦਾ ਉਹਦੇ 'ਤੇ ਕਬਜ਼ਾ ਕੀਤਾ ਉਹਨੂੰ ਟੱਬਰ ਦੀ ਪਾਰਟੀ ਬਣਾ ਕੇ, ਕਾਰਪੋਰੇਟ ਅਕਾਲੀ ਦਲ ਜਿਹੜੇ ਉਹਦੇ ਅਸੂਲ ਸੀ ਘੱਟ ਗਿਣਤੀਆਂ ਦੀ ਰਾਖੀ, ਵੱਧ ਅਧਿਕਾਰਾਂ ਦਾ ਆਵਾਜ਼, ਅਨੰਦਪੁਰ ਸਾਹਿਬ ਦਾ ਮਤਾ, ਜਦੋਂ ਉੱਥੋਂ ਭਗੌੜੇ ਹੋਏ ਨੇ ਤਾਂ ਕਰਕੇ ਅੱਜ ਉਹ ਸਪੇਸ ਨੂੰ ਭਰਨ ਵਾਸਤੇ ਇੱਕ ਰੀਜਨਲ ਸੈਂਟ੍ਰਿਕ ਫੋਰਸ ਦੀ ਬਹੁਤ ਬਹੁਤ ਲੋੜ ਹੈ। ਬਿਲਕੁਲ ਦਰੁਸਤ ਅਲਟੀਮੇਟਮ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਨੂੰ ਆਪ ਬੁਲਾ ਕੇ ਇਹਨਾਂ ਦੀ ਰਾਏ ਲਈ, ਅਤੇ ਕਿਸਾਨਾਂ ਨੇ ਕਿਹਾ ਜੀ ਕਿ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਔਰ ਕੈਪਟਨ ਅਮਰਿੰਦਰ ਸਿੰਘ ਨੇ ਪਬਲਿਕਲੀ ਉਦਣ ਉਹਨਾਂ ਨੂੰ ਇਹ ਯਕੀਨ ਦਵਾਇਆ ਕਿ ਮੈਂ ਵਿਧਾਨ ਸਭਾ ਦਾ ਸੈਸ਼ਨ ਛੇਤੀ ਬੁਲਾਊਂਗਾ, ਪਰ ਹੁਣ ਉਸ ਗੱਲ ਨੂੰ ਤਕਰੀਬਨ 10-12 ਦਿਨ ਹੋ ਗਏ ਨੇ। ਉਹਨਾਂ ਦੇ ਐਲਾਨ ਦੀ, ਉਹਨਾਂ ਦੇ ਅਲਟੀਮੇਟਮ ਦੀ ਮੈਂ ਸਪੋਰਟ ਕਰਦਾ, ਬਤੌਰ MLA ਮੈਂ ਅਮਰਿੰਦਰ ਸਿੰਘ ਕੋਲ ਮੰਗ ਕਰਦਾ ਬਿਨਾਂ ਦੇਰੀ ਅਮਰਿੰਦਰ ਸਿੰਘ ਕੈਪਟਨ ਜਿਹੜਾ ਪੰਜਾਬ ਦੇ ਵਿਧਾਨ ਸਭਾ ਦਾ ਸਪੈਸ਼ਲ ਇਕੱਲਾ ਸੈਸ਼ਨ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਵਾਸਤੇ, ਇਹਨਾਂ ਨੂੰ ਟੋਕਰੀ ਸੁੱਟਣ ਵਾਸਤੇ, ਇਹਨਾਂ ਨੂੰ ਰਿਸੈਂਡ ਕਰਨ ਲਈ, ਇਹਨਾਂ ਨੂੰ ਰਿਜੈਕਟ ਕਰਨ ਲਈ ਇੱਕ ਵਿਸ਼ੇਸ਼ ਸੈਸ਼ਨ ਬੁਲਾ ਕੇ, ਔਰ ਇਸ ਮਤਾ ਜਿਹੜਾ ਹੈਗਾ ਕਿਸਾਨਾਂ ਦੇ ਹੱਕ ਵਿੱਚ ਪਾਉਣ ਅਤੇ ਦਿੱਲੀ ਦੀ ਸਰਕਾਰ ਦੇ ਖਿਲਾਫ ਪਾਉਣ। ਅਗਰ ਉਹ ਦੇਰੀ ਕਰਦੇ ਨੇ ਤਾਂ ਇਹਦਾ ਮਤਲਬ ਹੈ ਕਿ ਉਹ ਵੀ ਮੋਦੀ ਤੋਂ ਡਰਦੇ ਨੇ। ਤੁਸੀਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਪੰਜਾਬ ਦੇ ਹੱਕ ਦੇ ਵਿੱਚ ਇਹਨਾਂ ਦੋਨਾਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਉਣਗੇ, ਪਰ ਉਹ ਫਿਰ ਰਾਹੁਲ ਗਾਂਧੀ ਦੇ ਨਾਲ ਸਟੇਜ 'ਤੇ ਚੜ ਗਏ ਨੇ। ਦੇਖੋ ਹਲੇ ਅਸੀਂ ਹੋਰ ਇੰਤਜ਼ਾਰ ਕਰਾਂਗੇ, ਕਿਉਂਕਿ ਉਹ ਫਰਜ਼ ਕਰੋ ਅਗਰ ਰਾਹੁਲ ਦੀ ਸਟੇਜ 'ਤੇ ਗਏ ਵੀ ਨੇ, ਉਹਨਾਂ ਨੇ ਇੱਕ ਵਾਰ ਫਿਰ ਗੱਲ ਪੰਜਾਬ ਦੀ ਕੀਤੀ, ਦਿੱਲੀ ਦੇ ਤਖ਼ਤ ਦੇ ਖਿਲਾਫ ਆਵਾਜ਼ ਉਠਾਈ ਹੈ, ਔਰ ਮੈਨੂੰ ਐਂ ਜਾਪਦਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੰਜਾਬ ਪੱਖੀ ਲੋਕਾਂ ਦੇ ਨਾਲ ਖੜੇ ਹੋਣਗੇ। ਇਹ ਤਾਂ ਸਾਰੀਆਂ ਰਵਾਇਤੀ ਪਾਰਟੀਆਂ ਆਲਰੇਡੀ ਲੋਕਾਂ ਨੇ ਪਰਖਲੀਆਂ ਦੇਖ ਚੁੱਕੇ ਨੇ, ਸਾਨੂੰ ਉਮੀਦ ਹੈ ਬਹੁਤ ਕਿ ਉਹ ਠੀਕ ਮੋਦੀ ਸਰਕਾਰ ਨੇ 3 ਕਾਨੂੰਨ ਪਾਸ ਕਰਤੇ ਆ, ਹਾਂਜੀ, ਰਾਸ਼ਟਰਪਤੀ ਦੀ ਵੱਲੋਂ ਵੀ ਮੋਹਰ ਲੱਗ ਗਈ, ਕੀ ਕਹਿਣਾ ਚਾਹੁੰਦੇ? ਵੇਖੋ ਜੀ, ਜਦੋਂ ਉਹ ਹੈਗੇ ਪੋਜੀਸ਼ਨ 'ਚ ਹੈਗੇ ਆ ਬਿੱਲ ਪਾਸ ਕਰਨ ਦੇ, ਇੱਕ ਬਿੱਲ ਨਹੀਂ ਪਾਸ ਹੋਇਆ, ਇੱਕ ਸਾਲ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਬਿੱਲ ਪਾਸ ਹੋਏ ਆ ਜਿਨ੍ਹਾਂ ਦਾ ਜ਼ਬਰਦਸਤ ਵਿਰੋਧ ਹੋਇਆ, ਕਸ਼ਮੀਰ ਤੋਂ ਲੈ ਕੇ 3 ਤਲਾਕ, ਜੋ ਵੀ ਜਿੰਨੇ ਵੀ ਬਿੱਲ ਆ ਉਹ ਸਾਰੇ ਪਾਸ ਹੋਏ ਆ। ਮਸਲਾ ਹੁਣ ਇਹ ਹੈ ਕਿ ਜਿਹੜੇ ਲੋਕ ਮੈਜੋਰਟੀ ਦੇ ਵਿੱਚ ਹੈ ਉਹ ਬਿੱਲ ਪਾਸ ਤਾਂ ਕਰ ਸਕਦੇ ਆ, ਅਤੇ ਉਹਨਾਂ ਨੇ ਰਾਸ਼ਟਰਪਤੀ ਤੋਂ ਵੀ ਮੋਹਰ ਲਵਾ ਲਈ। ਮਸਲਾ ਹੁਣ ਇਹ ਹੈ ਕਿ ਉਹਨਾਂ ਨੂੰ ਲਾਗੂ ਕਿਵੇਂ ਕਰਾਉਣਾ। ਜੇ ਤਾਂ ਸਾਡੇ ਵਿੱਚ ਦਮ ਹੋਇਆ ਪੰਜਾਬ ਦੇ ਵਿੱਚ, ਕਿਸਾਨੀ ਦੇ ਵਿੱਚ, ਮਜ਼ਦੂਰਾਂ ਦੇ ਵਿੱਚ, ਜਾਂ ਸਾਡੀ ਜ਼ਮੀਰ ਦੇ ਵਿੱਚ ਕੋਈ ਦਮ ਹੋਇਆ,
ਤਾਂ ਫਿਰ ਤਾਂ ਇਹ ਅਸੀਂ ਜਿਹੜੇ ਕਾਨੂੰਨ ਜਿਹੜੇ ਉਹ ਬਣਾ ਰਿਹਾ ਬੇਮਹਾਰੇ ਜਿਨ੍ਹਾਂ ਦਾ ਕੋਈ ਅਰਥ ਨਹੀਂ, ਜਦੋਂ ਅਸੀਂ ਕਹਿ ਰਹੇ ਹਾਂ ਕਿ ਸਾਡੇ ਹੱਕ ਵਿੱਚ ਨਹੀਂ ਤਾਂ ਫਿਰ ਉਹਦੇ ਕਹਿਣ ਨਾਲ ਇਹ ਗੱਲ ਨਹੀਂ ਬਣਨੀ ਅਤੇ ਫਿਰ ਸਾਨੂੰ ਜਿਵੇਂ ਅੱਜ ਸੰਘਰਸ਼ ਬੜੀ ਜ਼ੋਰਾਂ 'ਤੇ ਚੱਲ ਰਿਹਾ ਪੰਜਾਬ ਦੇ ਵਿੱਚ ਅਤੇ ਇਹਦਾ ਕੋਈ ਨਾ ਕੋਈ ਸਿੱਟਾ ਜ਼ਰੂਰ ਨਿਕਲੂਗਾ। ਅਕਾਲੀ ਦਲ ਵੱਲੋਂ ਰੈਲੀਆਂ ਕੀਤੀਆਂ ਗਈਆਂ, ਟਰੈਕਟਰ ਰੈਲੀ ਕੀਤੀ ਗਈ, ਰਾਹੁਲ ਗਾਂਧੀ ਦਿੱਲੀਓਂ ਆ ਕੇ ਪੰਜਾਬ 'ਚ ਰੈਲੀ ਕਰਦੇ ਪਏ ਤਾਂ ਨਹੀਂ ਜੀ, ਇਹ ਤਾਂ ਬਹੁਤ ਹੀ ਹਾਸੋਹੀਣ ਗੱਲ ਬਣ ਗਈ ਹੈ ਅਕਾਲੀ ਦਲ ਦੀ ਰੈਲੀ ਕਰਨਾ, ਕਿਉਂਕਿ ਕਈ ਲੋਕ ਕਹਿੰਦੇ ਆ ਹਰਸਿਮਰਤ ਕੌਰ ਨੇ ਅਸਤੀਫਾ ਦਿੱਤਾ। ਹਰਸਿਮਰਤ ਕੌਰ ਨੇ ਅਸਤੀਫਾ ਦਿੱਤਾ ਨਹੀਂ, ਉਹਦੇ ਕੋਲੋਂ ਅਸਤੀਫਾ ਲਿਆ ਗਿਆ ਅਤੇ ਹੁਣ ਉਹਨਾਂ ਦੇ ਕੋਲ ਕੋਈ ਹੋਰ ਚਾਰਾ ਹੀ ਨਹੀਂ ਹੈ ਅਤੇ ਤੁਸੀਂ ਇਹ ਵੇਖ ਲਓ ਵੀ ਉਹਨਾਂ ਨੂੰ ਕੌਣ ਪੰਜਾਬ ਦੇ ਵਿੱਚ ਅਸੈਪਟ ਕਰ ਰਿਹਾ, ਕੌਣ ਉਹਨਾਂ ਦੀ ਗੱਲ ਸੁਣ ਰਿਹਾ, ਸਾਰੇ ਉਹਨਾਂ ਦਾ ਮਖੌਲ ਜਿਹੜਾ ਉਡਾ ਰਹੇ ਆ। ਹਜੇ ਤਾਂ ਉਹਨਾਂ ਕੋਲੋਂ ਬੇਅਦਬੀਆਂ ਵਾਲਾ ਮਸਲਾ ਹੀ ਜਿਹੜਾ ਉਹਦਾ ਜਵਾਬ ਦੇਣ ਦੇ ਉਹ ਕਾਬਲ ਨਹੀਂ ਹੋਏ ਅਤੇ ਜੇ ਇਹ ਆਪਾਂ ਸਮਝੀਏ ਕਿ ਬਾਦਲ ਦਲ ਇਸ ਤਰ੍ਹਾਂ ਕੋਈ ਮਾਰਚ ਕੱਢ ਕੇ ਅਤੇ ਪੁੱਠੀ ਗੱਲ ਉਹਨਾਂ ਨੇ ਇਹ ਕੀਤੀ ਆ ਵੀ ਆਮ ਕਰਕੇ ਇਹੀ ਹੁੰਦਾ ਕਿ ਜਦੋਂ ਤਖ਼ਤ ਜਿਹੜੇ ਸਾਡੇ ਤਿੰਨ ਤਖ਼ਤ ਹੈ ਮਾਰਚ ਤਖ਼ਤਾਂ ਵੱਲ ਲਿਆਏ ਜਾਂਦੇ ਆ, ਨਾ ਕਿ ਮਾਰਚ ਹੈ ਜਿਹੜੇ ਉਹ ਤਖ਼ਤ ਤੋਂ ਲਿਜਾਏ ਜਾਂਦੇ ਆ। ਅਤੇ ਉਹਨਾਂ ਨੂੰ ਪਤਾ ਨਹੀਂ ਉਹਨਾਂ ਦੀ ਬੇਸਮਝੀ ਕੀ ਹੈ ਇਹ ਵੀ ਉਹਨਾਂ ਨੇ ਗਵਰਨਰ ਵੱਲ ਨੂੰ ਉਹ ਤਖ਼ਤਾਂ ਤੋਂ ਲੈ ਕੇ ਜਾਂਦੇ ਆ, ਜਦੋਂ ਕਿ ਉਹਨਾਂ ਨੂੰ ਚਾਹੀਦਾ ਸੀ ਵੀ ਤਖ਼ਤਾਂ ਤੋਂ ਤਾਂ ਮੋਰਚੇ ਲੱਗੇ ਆ ਹਮੇਸ਼ਾ। ਅਤੇ ਇਹ ਉਹਨਾਂ ਦੀ ਇੱਕ ਘਨੌਣੀ ਚਾਲ ਹੈ ਮੇਰੇ ਸਮਝ ਨਾਲ ਕਿ ਉਹ ਪੋਲੀਟੀਕਲ ਹਜੇ ਵੀ ਸਮਝਦੇ ਆ ਕਿ ਬਾਦਲ ਦਲ ਜਿਹੜਾ ਹੈ ਉਹ ਅਗਲੀ 2022 ਦੀਆਂ ਇਲੈਕਸ਼ਨਾਂ ਜਿਹੜੀਆਂ ਉਹਦੇ ਵਿੱਚ ਕਿਸੇ ਤਰ੍ਹਾਂ ਥੋੜ੍ਹਾ ਬਹੁਤਾ ਅੱਗੇ ਉੱਤੇ ਹੋ ਜੂਗਾ। ਅਤੇ ਜਿੱਥੋਂ ਤੱਕ ਕਾਂਗਰਸ ਦਾ ਸੰਬੰਧ ਹੈ ਅਤੇ ਹੁਣ ਕਾਂਗਰਸ ਦੀ ਜਿਹੜੀ ਜਿੰਨਾ ਕੁਛ ਉਹਨਾਂ ਨੇ 3.5 ਸਾਲਾਂ ਦੇ ਵਿੱਚ ਲੋਕਾਂ ਨੂੰ ਦਿਖਾਇਆ ਅਤੇ ਉਹਦਾ ਰਿਜ਼ਲਟ ਉਹਨਾਂ ਨੂੰ ਭੁਗਤਣਾ ਪੈਣਾ, ਇਹ ਤਾਂ ਉਹਨਾਂ ਦੀ ਮਜਬੂਰੀ ਆ ਕਿ ਉਹ ਜਿਹੜੇ ਟਰੈਕਟਰਾਂ 'ਤੇ ਚੜ੍ਹ ਕੇ ਰਾਹੁਲ ਗਾਂਧੀ ਵਾਸਤੇ ਜਿਹੜੇ ਉਹ ਗੱਦਿਆਂ ਵਾਲੇ ਟਰੈਕਟਰ ਪੇਸ਼ ਕੀਤੇ ਗਏ ਆ ਉਹ ਤਾਂ ਸਾਡੇ ਨਾਲ ਇੱਕ ਮਖੌਲ ਹੈ। ਜੇ ਉਹਨਾਂ ਨੇ ਧਰਨੇ ਹੀ ਦੇਣੇ ਆ ਤਾਂ ਫਿਰ ਉਹ ਆ ਕੇ ਕਿਸਾਨਾਂ ਦੇ ਨਾਲ ਬਹਿਣ ਅਤੇ ਆਪਣੀ ਜਿਹੜੀ ਇਹ ਪੋਲੀਟੀਕਲ ਜਿਹੜੀਆਂ ਗੱਲਾਂ ਉਹਨਾਂ ਨੂੰ ਛੱਡਣ। ਸਰਦਾਰਾ ਸਿੰਘ ਜੌਹਲ ਜਿਹੜੇ ਉੱਗੇ ਆਪਣੇ ਆਪ ਸ਼ਾਸਤਰੀ ਨੇ ਉਹ ਕਹਿ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਹੁਣਾਂ 2006 ਦੇ ਵਿੱਚ ਹੀ ਇਹਦਾ ਰਾਹ ਆਰਡੀਨੈਂਸਾਂ ਦਾ ਪੱਧਰਾ ਕਰਤਾ ਸੀ। ਹਾਂਜੀ, ਇਹ ਸਾਰਾ ਕੁਛ ਜੇ ਘੋਖਿਆਂ ਵਿਚਾਰਿਆਂ ਜਾਵੇ ਤਾਂ ਇਹਦੇ ਵਿੱਚ ਇਹ ਕਹਿ ਰਹੇ ਆ ਵੀ ਬਾਦਲ ਨੇ ਵੀ ਜਿਹੜੀ ਇਹ ਆਪਣੇ ਰਾਜ ਦੇ ਵਿੱਚ ਇਸ ਗੱਲ ਦੀ ਹਾਮੀ ਭਰੀ ਸੀਗੀ ਕਿ ਮੰਡੀਕਰਨ ਜਿਹੜਾ ਇਹਨੂੰ ਕਿਸ ਤਰ੍ਹਾਂ ਜਿਹੜਾ ਕੰਟਰੋਲ ਕਰਨਾ ਹੈ, ਅਤੇ ਇਹ ਸਾਰਾ ਕੁਛ ਵਿਦਵਾਨਾਂ ਦੇ ਸਮਝਣ ਵਾਲੀ ਗੱਲ ਹੈ। ਸਰਦਾਰਾ ਸਿੰਘ ਜੌਹਲ ਵੀ ਇੱਕ ਇਕਨੋਮਿਸਟ ਹੈ ਬਹੁਤ ਤਕੜਾ, ਔਰ ਉਹਦੀਆਂ ਉਹ ਆਪਣੀ ਪੋਲਿਸੀ ਦੱਸ ਰਿਹਾ ਵੀ ਇਸ ਤਰ੍ਹਾਂ ਹੋਇਆ ਅਤੇ ਉਹ ਤਾਂ ਇਹ ਵੀ ਕਹਿ ਰਿਹਾ ਵੀ ਜਿਹੜਾ ਇਹ ਕਿਸਾਨਾਂ ਦੇ ਹੱਕ ਵਿੱਚ ਹੈ ਜਿਹੜੇ ਇਹ ਕਾਨੂੰਨ ਹੈ। ਅਤੇ ਪਰ ਜਦੋਂ ਕਿਸਾਨ ਕਹੀ ਜਾਂਦੇ ਸਾਡੇ ਹੱਕ ਵਿੱਚ ਨਹੀਂ ਤਾਂ ਫਿਰ ਮੈਨੂੰ ਲੱਗਦਾ ਹੈ ਵੀ ਇਹ ਲੋਕਾਂ ਨੂੰ ਪੋਲੀਟੀਕਲ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਜੋ ਲੋਕਾਂ ਦੀ ਆਵਾਜ਼ ਆ ਅਸਲ ਵਿੱਚ ਉਹ ਹੀ ਸਹੀ ਹੁੰਦੀ ਹੈ। ਹਾਂਜੀ।